ਸਜਣੋ ਤੇ ਬੈਲੀਓ ਅਸਲਾਮ ਅਲੈਕਮ ਪੰਜਾਬੀ ਰਾਕਟ ਸਾਇੰਸ ਚੈਨਲ ਤੇ ਵੈਲਕਮ ਕਹਿਣਾ ਹੈ ਬੰਦਾ ਪਾਕਿਸਤਾਨ ਆਇਆ ਹੋਵੇ ਛੁੱਟੀ ਤੇ ਛੁੱਟੀ ਯਾਰਾਂ ਦੋਸਤਾਂ ਦੇ ਨਾਲ ਘੁੰਮ ਫੇਰ ਕੇ ਗੁਜ਼ਰੇ ਤੇ ਸੋਨੇ ਤੇ ਸੁਹਾਗਾ ਹੋ ਜਾਂਦਾ ਹੈ ਚੌਧਰੀ ਸ਼ਾਵੇਜ਼ ਗੋਨਾ ਸਾਹਿਬ ਨੇ ਸਾਡੇ ਇਟਾਲੀਅਨ ਨੈਸ਼ਨਲ ਚੌਧਰੀ ਸਾਹਿਬ ਇਟਾਲੀਅਨ ਨੈਸ਼ਨਲ ਹੋ ਜੀ ਤੇ ਜਨਾਬ ਇਹ ਪਾਕਿਸਤਾਨ ਆਏ ਜੇ ਛੁੱਟੀ ਗੁਜ਼ਾਰਨ ਬਲਕਿ ਇਹ ਮੇਰੇ ਨਾਲ ਛੁੱਟੀ ਗੁਜ਼ਾਰਨ ਹੁਣ ਇਟਲੀ ਜਾਂਦੇ ਨੇ ਇੱਥੇ ਸੈੱਟ ਹੋ ਗਏ ਨੇ ਚੌਧਰੀ ਸਾਹਿਬ ਇਹ ਦੱਸੋ ਕਿ ਇਟਲੀ ਦੇ ਤੇ ਪਾਕਿਸਤਾਨ ਦੇ ਮੌਸਮ 'ਚ ਕੀ ਫਰਕ ਹੈ इटली का मौसम जरा भी ठीक है पाकिस्तान का जो मौसम है आज तो 3 महीने पहले तो बड़ी गर्मी थी हमने बारिशा होने की वजह से ठीक हो गया और 15-20 दिन बाद बिल्कुल मजीद ठीक हो जाएगा। इटली की कोई ऐसी चीज जी पाकिस्तान मिस कर दे गोरिया तो अलावा पिज्जा ही है जी। अच्छा पिज्जा इटालियन पिज्जा पूरी दुनिया च मशहूर है। कितना अरसा हो गया इटली गया? मैं 2006 च गया तकरीबन हो गए 16 साल हो गए। 16 साल हो गए जी। बिजनेस वगैरह उत्थे सेटअप करके हूँ पाकिस्तान डेरे ला ले जी। सियासत च बड़ी दिलचस्पी लैंदे हो की वजह? सियासत साडी उंज दी है कि असीं ते आवाम दी खिदमत करने आ ते जे खिदमत आवाम दी करी ते ऐसे बेहतर होर केड़ा काम जे। केड़ी पार्टी है तुहाडी? साडी नून लीग दी पार्टी। ते नून लीग ही क्यों पार्टी है, किसी होर पार्टी च क्यों नहीं? साडे नजरियात रल दे नाल नाल। केड़ा नजरिया रलदा? साडा जिहड़ा इलाका है सारी दुनिया कहती है नून लीग ने बड़ी महंगाई कर छड़ी है लोगों का। जेड़ा इलाका है असि नवाजा ग्रुप नाल। अच्छा ते ओ अच्छे बंदे ने, शरीफ बंदे ने, साडे उहनां नाल सोच रल दी ते असि उहनां नाल। अच्छा अपने जिले या अपने हलके दे हवाले नाल ते तुसी ठीक है, अपने लीडरां नूं ओ तुसी सपोर्ट करदे हो, लाइक करदे हो इस वजह तों, ते नैशनल लैवल ते कौमी लीडर ने जिहड़े तुहाडे मियां नवाज शरीफ साहब ते मियां शहबाज शरीफ साहब, उहनां दे बारे तुहाडे की तजिया है? सारे जो मराहा आया तो कहता कि मैं चेंजिंग लिया सिर्फ पाकिस्तानी सपोर्ट भी करते चेंजिंग लिया, लेकिन 3.5 साल असं जो इतने रहे तो कोई चेंजिंग नहीं वेखी किसी किस्म की। वो तो पहला बेहतर काम हा जिम्मे सुभाष रियाला हा, पंजाब उस वे जो मामला थे वो बाद नहीं रहे। चलो उस वे सुभाष शरीफ साहब वजीर आला सन, हूँ वजीर आजम ने, हूँ लोग कहते हैं उन्होंने मुल्क का बेड़ा गर्क कर दिता है। 18 तक जो गर्क होया तो फिर उन्हें किया, 18 तो बाद ही गर्क होया तो तुम्हें पता जिन्हें किया। महंगाई तो 18 तो बाद आके हुई जे, 18 तो बाद जरा 3.5 साल जिन्हें घूमे की तुम्हें कहना कोई नहीं पता उन्होंने कहना की। अच्छा अजकल जब पेट्रोल पाते हो वही गड्डी रखी है तुसी, ये केड़ी गड्डी है जी? ये जी TZ प्राडो लैंड क्रूजर। अच्छा प्राडो लैंड क्रूजर की जब टैंकी फुल कराते हो, इस रियाली पिंड आ गया जी बोर्ड आ गया अगे, ये जेडे वे एने गर्मी वाटे से टैंकी फुल कराते हो तो मियाँ शहबाज शरीफ से वट नहीं चढ़ता, महंगाई हो गई पेट्रोल की कीमत कितने टुर गई है? एकड़ा घटी जिस 18 तो बाद घूमते वादी लग जाती पी। देखो जी अगर शहबाज शरीफ डिलीवर करते तो उन्होंने भी लोग वोट पाते, ना करते लोगों को भी छड़ जाते, जो डिलीवर करे वोट तो देने चाहिए ने। अच्छा तुहाडा मन शहबाज शरीफ ने डिलीवर किया 13 तो लाके 18 तक, तुसी खुद इलेक्शन लड़ना चाहते हो? अगर पार्टी चाहे तो जरूरी नहीं यूनियन इलेक्शन लड़ना चेयरमैन का जी, यूनियन कौंसल चेयरमैन का। चलो जी अगर पार्टी चाहती है तो टिकट दे छड़दे ने चेयरमैनी का, तुसी बन जाते हो, की करोगे अपने इलाके बस? तरक्याती काम कराते जो एजुकेशन है हैल्थ है ये सारे बस जो अपने अध्ययन बनाए वो अपने रखने पार्टी अगे अपने MP MN अगे उत्थे कड़ियां दे विच अस्पताल है चंबला ही नहीं है। मैनूं लगदा पिया ये आखण लगे हो कि चेयरमैन बन के मैं भी ओही काम करां दा जिहड़े दूजे चेयरमैन कर रहे ने। पार्टी टिकट दे चेयरमैनी सियासी बैकग्राउंड ही कोई नहीं, अगर पहले फैमिली चो किसी ने इलेक्शन नहीं लड़िया पूरी दुनिया से जो काम होता है पहली बार तो नवा ही होता है तो बाद जगह पुराना होता है। जिंदाबाद का मतलब है अपनी फैमिली तुसी बुनियाद रख रहे हो पार्टी टिकट लैके चेयरमैन का इलेक्शन लड़ने इंशाल्लाह जी फजल इहदा। जो साहब साडा पंजाबी राकर साइंस भी कदे वेख्या जे? वेखीदा जी की सारा नहीं वेखा कदे कदे वेखीदा जिहड़ा तुहाडे प्रोग्राम होंदे ने ते मां बोली पंजाबी दा प्रचार करदे ने तुहाडे जिहियां शख्सियतां दीआं साडे इलम च इजाफा करदीआं ने, की तासरात ने, कैसा जा रहा? ठीक है अपना तुसी जबान कल्चर है पूरी दुनिया वेखदी है शौर आंदा है अपनी जबान का पता लगता है जेडे आवन वाले साडे कोई यंग ने उन्होंने पता लगता है साडी कल्चर है साडी जबान है
ਤੁਸੀਂ ਬੜਾ ਅੱਛਾ ਕੰਮ ਕਰਦੇ ਹੋ, ਆਪਣਾ ਟਾਈਮ ਕੱਢਦੇ ਹੋ, ਬੰਦਿਆਂ ਨਾਲ ਰਾਬਤਾ ਕਰਦੇ ਹੋ, ਉਹਨਾਂ ਨੂੰ ਟਾਈਮ ਦਿੰਦੇ ਹੋ ਤੇ ਉਹਨਾਂ ਨੂੰ ਆਪਣੇ ਇਲਾਕਾ ਬਾਰੇ ਗੱਲਾਂ ਪੁੱਛਦੇ ਹੋ। ਤੁਹਾਡੀ ਯੂਸੇ 'ਚ ਪਿੰਡ ਕਿਹੜਾ ਕਿਹੜਾ? ਸਾਡੀ ਜਿਹੜੀ ਨਵੀਂ ਇਹਨੂੰ ਕੁਛ ਬਣੀ ਜੇ ਉਹ ਤੇ ਜਿੰਦੜ ਜੇ, ਟੀਂਡਾ ਜੇ, ਕੜੀਆਂ ਵਾਲਾ, ਮਾਲਵਾ ਵਾਲੇ, ਜਿੰਦਰ ਸ਼ਰੀਫ ਏ, ਬਾਜੋ ਏ, ਮੀਰਾਂ ਚੱਕੇ ਤੇ ਅੱਗੋਂ ਨੈਕਸਟ ਟਾਈਮ ਵੇਖੋ ਕੀ ਕਰਦੇ ਨੇ, ਉਹ ਰਹਿੰਦੀ ਗਈਆਂ ਚੇਂਜ ਹੋ ਜਾਂਦੀ। ਆਪਣੀ ਪਾਰਟੀ ਨਾਲ ਤੁਸੀਂ ਇਜ਼ਹਾਰੇ ਖਿਆਲ ਕੀਤਾ ਕਿ ਤੁਸੀਂ ਵਿਲਿੰਗਫੁਲ ਹੋ ਇਲੈਕਸ਼ਨ ਲੜਨ ਵਾਸਤੇ, ਪਲੱਸ ਆਪਣੀ ਯੂਨੀਅਨ ਕੌਂਸਲ ਦੇ ਪਿੰਡਾਂ ਦੇ ਵਿੱਚ ਤੁਸੀਂ ਆਪਣੇ ਸਾਥੀਆਂ ਦੇ ਨਾਲ ਮੁਸ਼ਾਵਰਤ ਕੀਤੀ ਕਿ ਤੁਸੀਂ ਲੜਨਾ ਚਾਹ ਰਹੇ ਹੋ ਐਤਕੀ ਚੇਅਰਮੈਨ ਦਾ ਇਲੈਕਸ਼ਨ? ਜੀ ਕੀਤੀ, ਜਿਹੜੇ ਸਾਡੇ ਨਵੇਂ ਪਿੰਡ ਆਏ ਨੇ ਢੀਂਡਾ, ਜਿੰਦੜ ਤੇ ਸਾਡਾ ਆਪਣਾ ਪਹਿਲਾ ਹੀ ਨੈਟਵਰਕ, ਛਾਲਾ ਸ਼ਰੀਫ, ਮਾਲਵਾਲ, ਬਾਜੋ, ਮੀਰਾ ਚੱਕ, ਕੜੀਆਂ ਵਾਲਾ ਵੀ, ਕਲੋਨੀਆਂ ਵੀ, ਸਾਰਿਆਂ ਨਾਲ ਸਾਡਾ ਨਿਚਲਾ ਰਾਪ ਹੈ। ਤੁਹਾਡੀ ਯੂਨੀਅਨ ਕੌਂਸਲ 'ਚ ਪਹਿਲੇ ਚੇਅਰਮੈਨ ਕਿਹੜੇ ਪਿੰਡ ਦਾ? ਯੂਸੀ ਕੜੀਆਂ ਦੇ ਰੂਣ ਭੱਟ ਸਾਹਿਬ ਜੀ। ਅਤੇ ਕਿਆ ਤੁਸੀਂ ਸਮਝਦੇ ਹੋ ਕਿ ਜਿਹੜੇ ਆਲਰੇਡੀ ਚੇਅਰਮੈਨ ਨੇ ਉਹ ਮੁਹਾਲਫਤ ਵੀ ਕਰ ਸਕਦੇ ਨੇ? ਉਹ ਕਹਿੰਦੇ ਨੇ ਜੀ ਗੋਨਾ ਸਾਹਿਬ ਨੂੰ ਵੀ ਸਾਨੂੰ ਹੀ ਟਿਕਟ ਦਿਓ, ਫਿਰ ਨਹੀਂ ਤਾਂ ਸਾਡਾ ਕੁਛ ਕੰਪਰੋਮਾਈਜ਼ ਹੋ ਤਾਂ ਫਿਰ ਇਲੈਕਸ਼ਨ ਲੜਨਾ ਸਾਰੇ ਪਾਰਟੀ 'ਚ ਮੁਹਾਲਫਤ ਦੇ ਸੀਟ ਦੇ ਨਹੀਂ ਕੱਢੀ ਜਾ ਸਕਦੀ ਹੈ। ਤੁਹਾਨੂੰ ਪਾਰਟੀ ਦਾ ਫੈਸਲਾ ਹੈ ਜਿਹੜਾ ਉਹ ਹਤਮੀ ਮਨਜ਼ੂਰ ਹੈ ਜਿਹੜਾ ਵੀ ਹੋਵੇ? ਜੀ ਜਿਹੜਾ ਫੈਸਲਾ ਕਰਨ ਦੇ ਸਾਨੂੰ ਮਨਜ਼ੂਰ ਹੈ, ਭਾਵੇਂ ਟਿਕਟ ਦੇਣ ਤੇ ਭਾਵੇਂ ਨਾ ਦੇਣ, ਟਿਕਟ ਦੇਣ ਤੇ ਇਲੈਕਸ਼ਨ ਲੜਨ ਦੇ, ਨਾ ਲੜਨ ਜਿਹਨੂੰ ਦੇਣ ਦੇ ਅਸੀਂ ਉਹਦੀ ਸਪੋਰਟ ਕਰਾਂਗੇ। ਐਤਕੀ ਤਾਂ ਲੱਗਦਾ ਨੂਨ ਲੀਗ ਨੂੰ ਵੋਟ ਹੀ ਨਹੀਂ ਲੱਭਣੇ ਹਨ ਜਿਹੜਾ ਟ੍ਰੈਂਡ ਬਣਿਆ ਇਸ ਟਾਈਮ। ਚਲੋ ਇਲੈਕਸ਼ਨ ਆਏ ਤਾਂ ਯੂਨੀਵਰਸਲ ਇੱਥੇ ਤੁਹਾਨੂੰ ਦੱਸਾਂ ਇਲੈਕਸ਼ਨ ਲੜ ਕੇ ਇਲੈਕਸ਼ਨ ਲੜੀ ਦੇ, ਮਤਲਬ ਤੁਸੀਂ ਮੁਤਮਈਨ ਹੋ ਕੇ ਤੁਸੀਂ ਜਿੱਤੋਗੇ? ਜੀ ਸਾਡਾ ਕੰਮ ਹੈ ਮੈਦਾਨ 'ਚ ਨਿਕਲਣਾ, ਕੋਈ ਫਤਿਹ ਹੋਣੀ ਨਾ ਹੋਣੀ ਉਹ ਤਾਂ ਬਾਅਦ ਦਾ ਕੰਮ ਹੈ, ਸਾਡਾ ਕੰਮ ਹੈ ਮਿਹਨਤ ਕਰਨਾ, ਜੰਗ ਲੜਨੀ। ਅੱਛਾ ਚੋ ਸਾਹਿਬ, ਬਹੁਤਾ ਟਾਈਮ ਤੁਸੀਂ ਪਾਕਿਸਤਾਨ ਤੇ ਥੋੜਾ ਟਾਈਮ ਇਟਲੀ 'ਚ ਗੁਜ਼ਾਰਦੇ ਹੋ, ਕਿੰਨੀ ਕਿ ਇਨਕਮ ਹੈ ਤੁਹਾਡੀ, ਕਿੰਝ ਅਫੋਰਡ ਕਰਦੇ ਹੋ ਤੁਸੀਂ ਫਾਰਚੂਨਰ ਰੱਖੀ ਇੱਥੇ? ਸਰ ਇਟਲੀ ਤੇ ਮੈਂ ਜਾਂਦਾ ਹਫਤੇ ਡੇਢ ਵਾਸਤੇ, ਸਾਡੀਆਂ ਤੇ 7-8 ਸ਼ਾਪਾਂ ਨੇ, ਰੈਸਟੋਰੈਂਟ ਵੀ ਨੇ ਤੇ ਜਨਰਲ ਸਟੋਰ ਵੀ ਨੇ, ਵੈਸਟ ਯੂਨੀਅਨ ਮੰਡੀਗ੍ਰਾਮ ਜੀ ਦਫ਼ਤਰ ਵੀ ਨੇ। ਤੇ ਸਾਡਾ ਕੰਮ ਸ਼ਾਮ ਅੱਲਾ ਪਾਕ ਦਾ ਬੜਾ ਫਜ਼ਲ ਕਰਮ, ਬੜਾ ਬਿਹਤਰ, ਉਹ ਸਾਨੂੰ ਮਸਲਾ ਨਹੀਂ ਹੈ ਕਾਨੂੰਨੀ ਵੱਲ, ਉਹ ਸਾਡਾ ਬੜਾ ਫਿੱਟ ਹੈ। ਪਾਕਿਸਤਾਨ ਤੋਂ ਇਲਾਵਾ ਇਟਲੀ ਤੋਂ ਇਲਾਵਾ ਕਿਹੜਾ ਕਿਹੜਾ ਮੁਲਕ ਘੁੰਮਿਆ ਜੀ? ਸਪੇਨ, ਫਰਾਂਸ ਤੇ ਪਾਕਿਸਤਾਨ, ਆਪਣਾ ਕੰਮ 'ਚ ਮਸਰੂਫ ਰਿਹਾ ਕਰੇ ਗਏ ਨਹੀਂ। ਇਟਲੀ ਦੀ ਸਿਆਸਤ ਤੇ ਪਾਕਿਸਤਾਨ ਦੀ ਸਿਆਸਤ 'ਚ ਕੀ ਫਰਕ ਹੈ? ਇੱਥੇ ਏ ਟੂ ਜ਼ੈਡ ਹੀ ਸਾਰਾ ਫਰਕ ਹੈ, ਏ ਟੂ ਜ਼ੈਡ ਹੀ ਸਾਰਾ ਫਰਕ ਹੈ। ਅੱਛਾ, ਕੋਈ ਐਸੀ ਚੀਜ਼ ਜਿਹੜੀ ਤੁਸੀਂ ਸਮਝਦੇ ਹੋ ਇਟਲੀ ਦੇ ਵਿੱਚ ਉਹ ਨਿਜ਼ਾਮ ਹੈ ਜਿਹੜਾ ਪਾਕਿਸਤਾਨ 'ਚ ਆਵੇ, ਕਿਹੜੀ ਸਪੈਸ਼ਲਿਟੀ ਹੈ, ਕਿਹੜੀਆਂ ਚੀਜ਼ਾਂ ਇਟਲੀ ਵਾਲੀਆਂ ਪਾਕਿਸਤਾਨ 'ਚ ਹੋਣੀਆਂ ਚਾਹੀਦੀਆਂ? ਸਾਡੇ ਆਖਿਆ ਕੋਈ ਨਹੀਂ ਆਉਣਾ, ਇਹਦੇ ਜਿਹੜਾ ਹੈ ਹੀ ਰਹਿਣਾ ਤੇ ਇਹ ਚੇਂਜਿੰਗ ਹੋ ਜੇ, ਬਿਹਤਰੀ ਆ ਜੇ ਤੇ ਬਿਹਤਰ। ਚਲੋ ਪਤਾ ਤਾਂ ਲੱਗੇ ਨਾ ਕਿਸ ਕਿਸਮ ਦੀ ਬਿਹਤਰੀ। ਸਰ ਉੱਥੇ ਤਾਂ ਬਿਹਤਰ ਹੈ ਕਿ ਜਿਹੜੇ ਤੁਹਾਡੇ ਤਰਕਿਆਤੀ ਕੰਮ ਹੁੰਦੇ ਨੇ ਜਾਂ ਮਹਿਕਮੇ ਹੁੰਦੇ ਨੇ ਉਹ ਆਪਣੀ ਟ੍ਰੇਨ ਵਾਸਤੇ ਚੱਲਦੇ ਨੇ, ਘੁੰਮ ਜਿਹੜੀ ਮਰਜ਼ੀ ਆਵੇ ਜਿਹੜੀ ਮਰਜ਼ੀ ਜਾਏ, ਇੱਥੇ ਜਿਵੇਂ ਘੁੰਮ ਚੇਂਜ ਹੁੰਦੀ ਤੇ ਸਾਰਾ ਮੁਲਕ ਦਾ ਨਿਜ਼ਾਮ ਚੇਂਜ ਹੋ ਜਾਂਦਾ, ਤੁਹਾਡਾ ਥਾਣਾ ਕਲਚਰ ਚੇਂਜ ਹੋ ਜਾਂਦਾ, ਤੁਹਾਡੇ ਕੰਮ ਚੇਂਜ ਹੋ ਜਾਂਦੇ, ਜਿਹੜੇ ਤੁਹਾਡੇ ਫੰਡ ਆਏ ਨੇ ਉਹ ਰੁਕ ਜਾਂਦੇ ਨੇ, ਜਿਹੜੀ ਜਮਾਤ ਆਉਂਦੀ ਉਹ ਆਪਣੇ ਕੋਸ਼ਿਸ਼ ਕਰਦੀ ਕਰਨ ਨੂੰ ਚੀਜ਼ਾਂ ਰੋਕ ਛੱਡਦੀ। ਤੇ ਇਹ ਜਿਹੜੇ ਵਾਮੀ ਕੰਮ ਨੇ ਮੈਂ ਸਮਝਣਾ ਕਿ ਘੁੰਮ ਜਿਹੜੀ ਵੀ ਹੋਵੇ ਇਹ ਨਹੀਂ ਰੁਕਣੇ ਚਾਹੀਦੇ। ਦੂਸਰਾ ਦਾਰੇ ਜਿਹੜੇ ਨੇ ਉਹਨਾਂ ਦੀ ਇਨਵੋਲਵਮੈਂਟ ਨਹੀਂ ਹੋਣੀ ਚਾਹੀਦੀ, ਉਹ ਆਪਣਾ ਕੰਮ ਕਰਨ ਜ਼ਿਆਦਾ ਨਾ। ਸੋਹਣੇ ਬੜੇ ਹੋ, ਕੀ ਖਾਂਦੇ ਹੋ? ਇਹ ਵੀ ਤੁਹਾਡੇ ਵੇਖਣ ਦਾ ਕਮਾਲ ਹੈ, ਐਡੇ ਸੋਹਣੇ ਨਹੀਂ ਸੀ ਆਉਂ, ਕਿਸੇ ਹੋਰ ਨੇ ਤੇ ਵੀ ਵੇਖਿਆ ਇਸ ਮੇਰੇ ਵਾਲੀ ਨਜ਼ਰ ਨਾਲ ਜਾਂ ਨਹੀਂ? ਇਹ ਤੁਹਾਡੀ ਅੱਖ ਦਾ ਕਮਾਲ ਹੈ। ਵਿਆਹ ਸ਼ਾਦੀ ਹੋ ਗਈ ਹੈ ਜੀ? ਮੇਰੇ ਬੱਚੇ ਨੇ 5। ਮਾਸ਼ਾਅੱਲਾ, ਵੈਰੀ ਗੁੱਡ। ਬੱਚਿਆਂ ਦੇ ਬਾਰੇ ਕੀ ਸੋਚਿਆ ਜੀ? ਉਹ ਵੀ ਸਿਆਸਤ ਚਾਹੁੰਦੇ ਤੁਹਾਡੇ ਤੋਂ ਬਾਅਦ, ਬੱਚੇ ਅਗਰ ਤੁਸੀਂ ਚੇਅਰਮੈਨ ਬਣ ਜਾਂਦੇ? ਬੱਚੇ ਤਾਂ ਫਿਲਹਾਲ ਜਿਹੜਾ ਵੱਡਾ ਜੋ ਇਟਲੀ ਬਿਜ਼ਨਸ ਸਾਂਭਦਾ ਪਿਆ, ਛੋਟੇ ਵੀ ਜਾ ਰਹੇ ਨੇ, ਫਿਲਹਾਲ ਬਿਜ਼ਨਸ ਕਰ ਰਹੇ ਨੇ, ਦੂਜਾ ਗੱਲ ਬਾਅਦ ਹੀ ਦੇਖਦੇ, ਉਹਨਾਂ ਦਾ ਆਪਣੀ ਰਾਤੀ ਰਾਏ ਮੇਰੀ ਤਰੀ ਹੈ। ਸ਼ੋਹੀ ਸਾਹਿਬ, ਤੁਸੀਂ ਆਪੋ ਬੱਚੇ ਵਿੱਚ ਲੱਗਦੇ ਹੋ ਤੇ ਤੁਸੀਂ ਪੈਂਦੇ ਹੋ, ਤੁਹਾਡਾ ਬੱਚਾ ਬਿਜ਼ਨਸ ਸਾਂਭ ਰਿਹਾ, ਇਹ ਕੀ ਰਾਕਟ ਸਾਇੰਸ ਹੈ? ਰਾਕਟ ਸਾਇੰਸ ਹੀ ਜੀ ਇਹ, ਵੱਡਾ ਬੱਚਾ ਮੇਰਾ ਇਟਲੀ ਹੈ। ਮਾਸ਼ਾਅੱਲਾ ਜੀ, ਮਾਸ਼ਾਅੱਲਾ, ਵੈਰੀ ਗੁੱਡ। ਚਲੋ ਜੀ, ਅੱਲਾਹ ਤਾਲਾ ਸਿਹਤ ਤੰਦਰੁਸਤੀ ਦੇ। ਚੋਈ ਸਾਹਿਬ, ਆਪਣੇ ਵੇਖਣ ਵਾਲਿਆਂ ਨੂੰ, ਆਪਣੀ ਪਾਰਟੀ ਕਿਆਦਤ ਨੂੰ ਫਾਈਨਲ ਪੈਗਾਮ ਦਿਓ, ਉਸ ਤੋਂ ਬਾਅਦ ਪ੍ਰੋਗਰਾਮ ਐਂਡ ਕਰਦੇ। ਪਾਰਟੀ ਵਾਲੇ ਦੇ ਵੇਖਣ ਵਾਲੇ ਪੈਗਾਮ ਹੈ ਕਿ ਜਿਹੜਾ ਵੀ ਬੰਦਾ ਹੋਵੇ ਉਹ ਜਿਸ ਹਿੱਤ ਦੀ ਹੋਵੇ ਉਹ ਸਭ ਨੂੰ ਅੱਛਾ ਕੰਮ ਕਰਨਾ ਚਾਹੀਦਾ, ਬੁਰਾ ਨਹੀਂ ਕਰਨਾ ਚਾਹੀਦਾ। ਅੱਛੇ ਕੰਮ ਵੀ ਉਹਦਾ ਦੇਹ ਵੀ ਮੁਤਮਿਨ ਹੁੰਦਾ ਤੇ ਤਾਸਰ ਵੀ ਅੱਛੇ ਹੁੰਦੇ ਨੇ, ਅਗਰ ਬੁਰਾ ਕਰੇ ਤਾਂ ਉਹਦਾ ਲੋਕਾਂ 'ਚ ਵੀ ਰੈਪੂਟੇਸ਼ਨ ਗਲਤ ਜਾਇਦੀ ਤੇ ਉਹਦਾ ਆਪਣਾ ਦੇਹ ਮੁਤਮਿਨ ਵੀ ਨਹੀਂ ਹੋ ਲਿਆ ਤੇ ਭਲਕੇ ਅੱਲਾ ਦਾ ਚੋਰ ਵੀ ਬਣੇਦਾ। ਜੋ ਸਾਹਿਬ ਜ਼ਿੰਦਾਬਾਦ, ਬਹੁਤ ਸ਼ੁਕਰੀਆ, ਬੜਾ ਮਜ਼ਾ ਆਇਆ ਤੁਹਾਡੇ ਨਾਲ ਗੱਪਸ਼ਪ ਲਾ ਕੇ। ਦੋਸਤੋ, ਉਮੀਦ ਕਰਨਾ ਹੈ ਤੁਸੀਂ ਪ੍ਰੋਗਰਾਮ ਪਸੰਦ ਕਰੋ ਦੇ, ਅਗਰ ਪਸੰਦ ਆਇਆ ਤਾਂ ਲਾਈਕ ਕਮੈਂਟ ਧੜਾ ਧੜ ਕਰਨਾ, ਠੋਕ ਵਜਾ ਕੇ ਅੱਲਾ ਸੋਹਣੇ ਦੇ ਵਾਲੇ। ਥੈਂਕ ਯੂ ਜੋ ਸਾਹਿਬ ਜੀ, ਮੇਰੇ ਵੇਖਣ ਵਾਲੇ ਸਾਰੇ ਭਰਾਵਾਂ ਦਾ ਬਹੁਤ ਮਿਹਰਬਾਨੀ ਤੇ ਬਹੁਤ ਸ਼ੁਕਰੀਆ।